अरे छुआ की शादी कराने पे छोरा अपनी शादी वास्ते काम ही ना करे तू चाहत है अल्लाह तो सारा छुआ रही है तैयार ही होनी शादी करनी है अपनी शादी हक बने थोड़ी मेहनत काम मजदूरी करे इकबाल चौंटे सामने जरा पखा ना उचा उस्ताद जी क्योंकि गर्मी बहुत ज्यादा होती है तो ये गल सब पखा बहुत ज्यादा लाजमी जरूरत है। अस्सलामुअलैकुम मैं असई मलिक रिजवान तो उम्मीद करा सारे खैर खरिया नाल सब इसना पार के आज दा मजदार ते नौवीं लोक रंद पे शुरू व्यूअर ए जेड़ा पखा है ना मैं गलती दे विच मैं दा पिया में बड़ा मैं समझे के पखा साडे जेड़ा ऑलरेडी सारे दू अपने हन पे ए ओ है पिया पखा तेरा है पिया ये पखा मैं दे जने के थारे पखा मेरे कल तो बाहर ते खड़ा है बाबा ते ई को दरा खान दे ओ तो मैं आ इतनी सारी शाम तक करंदा कौन मेरे को जरा जगह ना ही थी। अच्छा अच्छा चलो कौन ई को रा खान दे अंदर रख ए मैं किसे भी सारे ओने इस्तेमाल दे व्यूअर अपना जुलते पे चबारे थे सारे माशाल्लाह वैसे दो पखियां में पता नहीं बच्चे पहन या कौन होने वान के थे या सारे काम को छोड़ दो मरोम थे जी मैं पूरी रात जागदारी होवे। हेलो ओ कुत्ता दा दफा दे मैं यार सकून ना समझ नहीं वेदा उते चबारे ते लगे जलो चबारे ते जोल के ना पखा चाने बिल्ली को खैर ए क्यों था रड़ती बैठी क्या क्या मसला है क्या मसला है अंदर बैठी है तू उड़े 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 वो घर वाले पहुंच चुके हैं व्यूअर अपने घर दी छत उते भाई वाले मकान आदि यार ये कहां बैठी हो यार सामने वाला ये पैंप कहां बैठी व्यूअर ये काम चेक करो कहीं पैंप पार्ट सेट भी देख नेट लावण वाले क्या है सारा पार्ट सेट आज यार नेट वाले समय वीडियो दे पे तो क्या आके बंदा ओ इन दरवाजे खत्म थी गई देख इरे चेक करो लकड़ वाले दरवाजे दे काम ही बे होई ना लकड़ ये चेंज करवाना एक खड़े सारा पखा यस बेबी तू आ बेबी पखे बचा पखे बचा के तले गए ये है पिया सारा पखा पहले नंबर ते चार पे तले पहुंचाऊं क्योंकि व्यूअर ये सारा ढीवे ना ये ही है पिया सारा स्टूडियो रूम लेकिन एक ही को इस टाइम तक ऐसा बनाया कोई स्टूडियो रूम को क्योंकि टाइम ही नहीं मिला ये चार पे ना भाई होनी दे मतलब कि ये सारी इजाफी चार पे ना एक रख दे तले क्योंकि उठा तले आजकल बारो सुन दे ना तो वाला चार पे जरूरत पड़ती है तो मुर्शिद ये भी चाह पखे चाह ये दो चीज चाह के तले पहुंचाने एक व्यूअर इकबाल चनोटी चाहिए तो एक मैं चाह जुलदा मठे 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 इकबाल बेबी आ जा आ गए मिट्टी वगैरह पई है मिट्टी वगैरह साफ थी ना लाइट खड़ी पखा चेक करो कहने चलो पखा आ गए छत वाला पखा नहीं लग सकता इतने छत जड़ी है झिकी है भाई उम्मीद रखी करो इंशाल्लाह मैं अल्लाह पाक तेरी उम्मीद दे पूरा उतरे जी उस्ताद देख एक कम क्लियर कर सटे सी पूछ ने के अकेले उस्ताद पूछ पूछ भाई सजा देखी मैं बने सर मैं तो खदाने ते अच्छा यकीन कर मैं तू खुशामद वाली गल नहीं लगदा नहीं के एई दे नाल जुड़ा पे मतलब के उना बने मगर उठ दे पहले दा सारा बने देखो आज आनी तेरी तबे ना रल सी लेकिन एक मिस्त्री कुत्ता नाल थोड़ा जे घुलन मिलान दे थोड़ी देर लग ना ना जेड़ा क्रेडिट है जेड़ा तेरी समझे ना थोड़ी देर लग सी यार मन ना गया तेरी कारीगरी को हुन अगा अगा पास है पिया आज तू बात तेरा पक्का मिस्त्री जो उमेर काम शुरू करो ठीक ठीक है मजीद वेले मुंडे कने पूछते पे भाई जान हुन मिस्त्री दा जोल के उमेर दा जेड़ा ना मेरा खटा है कने को पूछ के पाती है यार मैं मेरी आना के की थी मेरी आना के थैंक यू दिया मैं तेरे के फाल काली गाले भाई
ਤੇ ਤੂੰ ਜੁਲ ਕੇ ਉਮਰ ਦਾ ਰੱਖਾ ਠੀ ਪਾਤੀ ਕਰਾ ਕਮਲੀ ਬਲਾਵਾ ਮੈਂ ਗਿਆ ਕਮੇ ਕੋ ਅਕੀਲ ਦਾ ਮੂੰਹ ਤਲੋ ਨਦਰ ਕੀ ਵਾਦਾ ਖੜੇ ਇਹਦੇ ਕਰਵਾ ਓ ਓ ਓ ਵਾਹ ਮਲ ਅੱਲਾ ਦੀ ਸ਼ਾਨ ਵੈਲ ਡੰਗਲਾ ਮਸਾਜ ਨਹੀਂ ਹੁੰਦਾ ਜਿਹੜਾ ਮੈਂ ਕੋ ਨਾ ਪਵਾਵਾਂ ਗੇ ਗੇਂਦ ਪਾ ਜਿਹੜੇ ਪਿਛੋਦਨ ਰੋਡ ਤੇ ਨਹੀਂ ਬੈਠੇ ਹੁੰਦੇ ਅੱਲਾ ਜਨਾ ਤੇ ਹਾਏ ਤੇ ਉਂਝ ਮੈਂ ਕਿ ਹੁਣ ਮੈਂ ਰਲ ਜੁਲ ਕੇ ਹੱਥ ਸ਼ੁਰੂ ਕੰਮ ਕੋਈ ਵਾਰਾ ਚਲਾ ਦੱਸੋ ਉਹ ਬਾਅਦ ਵਿੱਚ ਪਹਿਲੇ ਮਿਸ ਇਹ ਗੱਲ ਠੀਕ ਹੈ ਇਸ ਪੱਤੀ ਨੂੰ ਧਾਗਾ ਬੱਧ ਕੇ ਨਾ ਮਤਲਬ ਇਹ ਲਾਈਨ ਬਿਲਕੁਲ ਸਿੱਧੀ ਹੋਵੇ ਔਰ ਇਹਨੂੰ ਉੱਤੇ ਨਾ ਸਾਕੂ ਉਹ ਬਣਾ ਕੇ ਦੇਖੋ ਜਾਂ ਉੱਤੇ ਸਭ ਪੌਦਾ ਲਾਉਣ ਚਲੋ ਉਹਨੂੰ ਦੇ ਮਤਲਬ ਇੱਕ ਬੰਨੀ ਬਣਾ ਸੋਨੇ ਉੱਚੇ ਉੱਚੀ ਬੰਨੀ ਹੋਵੇ ਬੰਨੀ ਦੇ ਉੱਤੇ ਸਭ ਪੌਦਾ ਲਾਉਣ ਅਰਦੇ ਭਾਈ ਜਿਹੜੀ ਥਾਂ ਇਹ ਲੈਵਲ ਬਣਿਆ ਪਿਆ ਨਾ ਇਹ ਥਾਂ ਹੀ ਲੈਸ ਤੋਂ ਕਿਉਂਕਿ ਉਹ ਜੜਾਂ ਕੱਢਦਾ ਉਹ ਨੀਵੇਂ ਲੈਸ ਤੁਹਾਡੇ ਪੌਦੇ ਇਹ ਸਾਡਾਂ ਤੋਂ ਬੰਨੀ ਚਾੜ ਦੇਸੋ ਇੱਕ ਤਾਂ ਪਾਣੀ ਵੇ ਡਕੇਰਾ ਸੀ ਸਾਡਾਂ ਪੱਕੀਆਂ ਹੋਵੇ ਸਨ ਕੋਨੂੰ ਥਾਂ ਹੀ ਲੱਗਸੇ ਕੋਨੂੰ ਅਗਰ ਉੱਚੀ ਜਾਦ ਲੱਗਾ ਜਗ੍ਹਾ ਇੱਕ ਬੋਲ 15 ਸੌ ਸਾ ਸੁਥਰਾ ਕਰੀ ਦੀ ਕੰਨੀ ਇਡਲੀ ਕੰਨੀ ਪਹਿਲੇ ਉੱਚੇ ਚੜਵਾ ਉਹ ਕਰੇ ਨੇ ਉਹ ਆਦੇ ਵੀ ਮਜ਼ਦੂਰ ਖੜਾ ਕੇ ਨਾ ਬਈ ਜਿਹੜਾ ਕਹੀ ਦਾ ਕੰਮ ਹੈ ਉਹ ਫਾਈਨਲ ਕਰਵਾ ਠੀਕ ਇਹ ਤੁਸੀਂ ਇਹ ਮਤਲਬ ਜਿਹੜਾ ਨਾ ਇਹ ਸਿੱਧਾ ਕਰਾਓ ਪਹਿਲੇ ਬਾਕੀ ਸੀਮੈਂਟ ਆਦਾ ਮੈਂ ਸੀਮੈਂਟ ਆ ਦਿੱਤਾ ਉੱਤੇ ਲੈ ਸੀ ਜੜ ਬਾਹਰੋਂ ਕੱਢਿਆ ਸੀ ਥੋੜਾ ਯਾਰ ਉਹ ਤੱਲੇ ਬਣਾਵੇਂ ਸੀ ਜੜ ਇਹਦੀ ਟੈਨਸ਼ਨ ਨਾ ਮਿਸਤਰੀ ਦੀ ਪਹਿਲੇ ਵਾਲੀ ਮਜ਼ਦੂਰੀ ਜਿਹੜੀਆਂ ਚੁਕਤਾ ਕਰੋ ਉਹਨਾਂ ਦਾ ਕੰਮ ਫਾਈਨਲ ਠੀਕ ਹੈ ਅਰੇ ਚੂਹਾ ਦੀ ਸ਼ਾਦੀ ਕਰਾਂਦੇ ਪੈਂ ਚੋਰ ਆਪਣੀ ਸ਼ਾਦੀ ਵਾਸਤੇ ਕੰਮ ਹੀ ਨਾ ਕਰੇ ਤੂੰ ਚਾਹਦਾ ਅੱਲਾ ਤਾਂ ਮਨਾ ਸਾਰਾ ਚੂਹਾਰੀ ਨਾ ਵੀਰ ਤਿਆਰੀ ਵੇ ਪਿਆ ਹੁਣੀ ਦੀ ਸ਼ਾਦੀ ਕਰਨੀ ਹੈ ਆਪਣੀ ਸ਼ਾਦੀ ਦਾ ਹੱਕ ਬਣਦਾ ਤੇ ਜਾਂ ਮਿਹਨਤ ਕਾ ਮਜ਼ਦੂਰੀ ਕਰੇ ਅਸਾਬ ਕੀਤੀ ਹੈ ਮਲੇਗੋ ਮੈਂ ਟੈਨਸ਼ਨ ਹੈ ਆਂਦੀ ਸੂਰ ਦੀ ਡਗਨੀ ਤੇ ਵਾਲ ਸੂਰ ਕੋਲ ਕਈ ਨਾ ਤੇ ਮੈਂ ਚੂਹਰ ਆਉ ਸੀ ਕਈ ਚਲਵਾ ਸਾ ਚੂਹਰ ਦਾ ਫਾਇਦਾ ਹੈ ਅੱਲਾ ਦਾ ਤੂੰ ਬੇਵਕੂ ਬੰਦਾ ਯਾਰ ਵੀ ਤੂੰ ਸਾ ਕਮੈਂਡਰ ਜ਼ਾਇ ਜੈਂਦੀ ਸ਼ਾਦੀ ਹੋ ਤੂੰ ਕੋ ਥੋੜਾ ਥੋੜਾ ਕੰਮ ਕਰਨਾ ਚਾਹੀਦਾ ਮਤਲਬ ਤਾਂ ਕਿ ਕੋਨੂਆ ਜਿਹੜੀ ਜੜ ਹੈ ਨਾ ਉਹ ਮਜ਼ਬੂਤ ਕਿੱਥੀ ਵੇ ਕਿਉਂਕਿ ਅੱਗੇ ਤਲੇ ਹੈ ਵੀ ਕਲਰ ਵਾਲੀ ਮਿੱਟੀ ਉਹ ਇਸ ਵਜ੍ਹਾ ਤੋਂ ਨਾ ਸਹੀ ਮੈਂ ਤੋੜ ਸੜਕ ਦੁੱਤੇ ਨਾ ਉਹ ਪੁਲ ਤੱਕ ਕਿ ਦੂਏ ਤੱਕ ਤੋੜ ਕੰਨੀ ਬਣਾਵਣੀ ਅਸਾਂ ਇਹ ਉਸਤਾਦ ਅਕੀਲ ਜਿਹੜਾ ਉਹ ਸਾਰੇ ਕਿਤੇ ਕੰਮ ਖੜਾ ਕਰਵਾਉਂਦਾ ਔਰ ਉਸਤਾਦ ਉਮੈਰ ਵੀ ਉਹਦਾ ਤੱਕ ਪਤਾ ਅਸਾਂ ਅੱਜ ਐਰਾ ਵੀ ਰੱਖਣਾ ਹੈ ਮਾਸ਼ਾਅੱਲਾ ਉਹ ਵੀ ਤੱਕ ਜੁਲ ਕੇ ਦਿਖਾ ਨੇ ਯਾਰ ਹਿੰਮਤਕਾਰ ਹਿੰਮਤਕਾਰ ਗੱਲ ਕਿਸਾ ਉਠਾਉਂਦੇ ਪੈਂਦਾ ਕੋਈ ਗੱਲ ਨਹੀਂ ਵੰਜਣੇ ਤਲੇ ਪਰ ਮੂਹਾਂ ਵਾਲਾ ਟਪਾ ਵੰਡੇ ਇਹ ਕਿਉਂਕਿ ਫੱਟ ਦੇ ਵੀਰ ਸੁਰਾਖ ਇਹਨਾਂ ਤੇ ਮਿੱਟੀ ਵਾਹੀ ਵਹਿਣੀ ਹੈ ਤਲੇ ਛੱਟਿਆ ਛੱਟਿਆ ਰੇ ਰੋਕੀ ਹੁਣ ਅਰੇ ਸਾਰੀ ਵਹਿ ਗਈ ਇੱਥੇ ਸ਼ਾਦੀ ਕਰਨੀ ਦੀ ਪੋਜੀਸ਼ਨ ਨਹੀਂ ਜੋ ਕੋ ਜੀ ਵੇ ਦੇ ਕਿਨੋ ਮਾਸ਼ਾਅੱਲਾ ਵੀਰ ਜਿਹੜਾ ਸਾਰਾ ਕੰਮ ਹੈ ਨਾ ਉਹ ਠੀਕ ਹੈ ਫਾਈਨਲ ਤੁਸੀਂ ਭਾਈ ਦੇ ਕਿਤਨੇ ਕਿਦੀ ਖੜੇ ਹੋ ਅੱਛਾ 15000 ਰੁਪਏ ਟੋਟਲ ਸਾਰਾ ਮੁੱਕਾ ਹੈ ਕਿਤਨਾ ਸਾਡਾ ਮੁੱਕਾ 22000 ਤੇ ਹੁਣ 300 ਰੁਪਏ ਪੈਟਰੋਲ ਦਾ ਦਿੱਤਾ ਹੀ ਹੁਣ ਤੁਸੀਂ ਦੇਸੋ 7300 ਰੁਪਏ ਇਹ ਪੈਸੇ ਗਿਣਤੀ ਕਰੋ ਗਿਣਤੀ ਕਰੋ ਲੇਕਿਨ ਹੁਣ ਤਾਰੇ ਸਾਰੇ ਹਿਸਾਬ ਕਿਤਾਬ ਕਲੀਅਰ ਥੀਵੇ ਇਹ ਕੰਮ ਵੀ ਹੋਰੀ ਕੁਲੀ ਤਾਈ ਮੈਂ ਮਿਸਤਰੀ ਸਾਹਿਬ ਕੋ ਤਾਂ ਹੁਣ ਇਹ ਦੇਖਾ ਮੈਂ ਕਲੀਅਰ ਕਰਾਂਦਾ ਪਿਆ ਕਾਰ ਦੁਆਰ ਦਰੇਈ ਸਲੋਰ ਪਿੰਜ਼ਾ ਇਸ਼ਫਾ ਸਤਵਾ 7000 ਬਾਜ ਕਿਤਨੇ ਗਏ 300 300 ਮੈਂ ਉਹ ਤਾਂ ਗੁਰੇ ਦੇਣੇ ਬਾਕੀ ਤਾਰਾ ਸਾਰਾ ਠੇਕਾ ਕੰਪਲੀਟ ਹੁਣ ਅਗਲਾ ਕੰਮ ਤਾਂ ਗੁਰੇ ਨੇ ਪਾਇਆ ਵੀ ਉਹ ਪਿਛਲਾ ਕੰਮ ਠੀਕ ਗਿਆ ਕਲੀਅਰ ਕਲੀਅਰ ਠੀਕ ਗਿਆ ਕਲੀਅਰ ਹੋ ਮਜ਼ਦੂਰੀ ਓਕੇ ਹੈ ਭਈ ਓਕੇ ਹੋ ਗਏ ਮਜ਼ਦੂਰੀ ਨੈਟ ਮਿਲ ਗਈ ਯਾਰ ਓਕੇ ਓਕੇ ਠੀਕ ਹੈ ਵੀਰ ਹੁਣ ਅਗਲਾ ਕੰਮ ਜਨਾ ਉਮੈਰ ਅਲੀ ਨੂੰ ਦੇਣੇ ਪਏ ਵੀਰ ਵਿਰਾਤ ਹੋਰੇ ਤੱਕ ਪਤਾ ਹੁਣ ਕਬੂਤਰਾਂ ਦਾ ਸੀਜ਼ਨ ਆ ਗਿਆ ਔਰ ਵਿਰਾਤ ਤੋਂ ਦਾ ਐਸਨ ਤੱਕ ਜਿਹੜਾ ਛੱਤ ਦੇ ਗਿਆ ਲੈਣਾ ਉਹ ਹੀ ਰੈਡੀ ਕਰਨ ਕੇ ਯਾਰ ਬਸ ਇਹ ਸਮਝਿਆ ਨਹੀਂ ਮੈਂ ਕਹਿ ਦਿਆ ਬੰਦਾ ਨਹੀਂ ਪਿਆ ਇਕਬਾਲ ਬੱਚੇ ਵੀਰ ਆਪਣਾ ਕਬੂਤਰਾਂ ਦਾ ਆਪਾਂ ਸ਼ੋਅ ਕਰਨਾ ਇਨਸ਼ਾਅੱਲਾ ਫਿਰ ਮੈਂ ਇਹ ਥੋੜੀ ਸੈਟਿੰਗ ਕਰ ਗਈ ਨਾ ਤਾਂ ਉਹ ਤੋਂ ਬਾਅਦ ਜਿਹੜਾ ਸਪੀਟ ਦੇਖੋ ਲਾ ਮਿਲਦੇ ਆ ਵੀਰ ਇਹਦੇ ਵਾਸਤੇ ਨਾ ਸਾਕੂ ਕਿਲ ਗਿਣਨੇ ਪਸੰਦ ਕਿਲ ਨਾਲ ਨਹੀਂ ਪੂਰਾ ਅਸਾਂ ਥੋੜੇ ਦਿਨ ਮਤਲਬ ਸੈਟਿੰਗ ਲੈ ਸੋ ਤਾਂ ਕਿ ਖੜ ਵਣੀ ਕਿਉਂਕਿ ਅੱਗੇ ਤਲੇ ਡੱਠੀ ਪਈ ਆ ਸਮੇਂ ਤੇ ਕਿਉਂਕਿ ਰਾਤ ਕੋ ਹੋਣ ਜਿਹੜਾ ਨਾ ਵਲੌਗ ਨਾ ਬਣਸੀ ਟਾਈਮ ਵੀ ਸ਼ਾਮ ਦਾ ਪਿਆ ਕੜੇ ਤੇ ਬਸ ਸਵੇਰੇ ਵਸ ਇਨਸ਼ਾਅੱਲਾ ਕੰਪਲੀਟ ਕਰੇ ਸਾਂ ਵੀਰ ਸਾਰੇ ਵੀਰਾਂ ਦੇ ਕਮੈਂਟ ਆਣ ਕੇ ਯਾਰ ਤੂੰ ਸਨਾ ਜਿਹੜਾ ਇਫਤਿਆਰ ਦੇ ਸਾਕੂ ਜਿਹੜਾ ਨਾ ਨਹੀਂ ਵੇ ਦਿਖਿਆ ਦੇ ਵੀ ਗੱਲ ਹੈ ਅਸਾਂ ਵੀਡੀਓ ਦੇ ਵਿੱਚ ਰੋਜ਼ਾ ਇਫਤਿਆਰ ਕਿਉਂ ਨਹੀਂ ਵੇਖਣਦੇ ਅੱਜ ਤੁਹਾਰੇ ਸਾਹਮਣੇ ਨਾ ਅਸਾਂ ਰੋਜ਼ਾ ਇਫਤਿਆਰ ਹੀ ਕਰੇ ਸਾਂ ਮੈਂ ਕਹਦਾ ਵੀਡੀਓ ਹੀ ਬਣਾ ਸਾਂ ਟਾਇਲਿੰਗ ਸਾਲ ਨਾ ਇਹ ਗਰੀਬਾ ਰੋ ਲਾ ਲਿਓ ਕਿਹੜੇ ਪਾਸੇ ਟੁਰ ਪਏ ਜੀ ਭਾਈ ਨੂੰ ਮੈਂ ਪਾ ਦਿੰਦਾ ਵੀਵਰ ਕੱਲ ਤੱਕ ਦਿੱਤਾ ਅਸੀਂ ਵਲੌਗ ਬੰਦ ਕਰ ਵਾ ਸਵੇਰ ਸਵੇਰ ਦਾ ਟਾਈਮ ਹੀ ਵੇ ਪਿਆ ਤਕਰੀਬਨ ਇਤਨਾ ਹੀ ਸਵੇਰ ਦਾ ਕੋਈ ਨਹੀਂ ਵੇ ਮਤਲਬ ਇਹ ਕਿ 9-10 ਆਖ ਸਕਦੇ ਹੋ ਅੱਬੋ ਨਹੀਂ ਆਏ ਬੈਠੇ ਹਨ ਉਸਤਾਦ ਅਕੀਲ ਮਿਸਤਰੀ ਆਏ ਬੈਠਾ ਔਰ ਉਮੈਰ ਦੇ ਮਾਸ਼ਾਅੱਲਾ ਮਕਾਨਾਂ ਦੀ ਕਰਾਂਦੇ ਪਏ ਸ਼ੁਰੂਆਤ ਇਹਨਾਂ ਦਾ ਉਮੈਰ ਦੇ ਮਕਾਨ ਦਾ ਐਰਾ ਰੱਖਦੇ ਪਏ ਹਨ ਮਿਸਤਰੀ ਸਾਹਿਬ ਮੈਂ ਤੇਰੀ ਗੱਲ ਸਮਝਿਆ ਜਿਹੜੇ ਐਰਾ ਰੱਖਸੇ ਖੱਟੇ ਸਨ ਤਾਂ ਸਹੀ ਇਹਨਾਂ ਕੋਈ ਨਹੀਂ ਮੈਂ ਸਿਰਫ ਇਹ ਇਦੂ ਜਿਹੜਾ ਤਲ ਪਿਆ ਉਦੂ ਇਹਦੇ ਬਰਾਬਰ ਕਰਨਾ ਐਰਾ ਜਲੇ ਵਲਾ ਭਰਨਾ ਸੀ ਬਾਅਦ ਵਿੱਚ ਮੈਂ ਤੇਰੀ ਗੱਲ ਖੱਟ ਕੇ ਭਰੇ ਸਨ ਉਹ ਤਾਂ ਕੰਮ ਅਜ ਕੰਮ ਇਤਨੀ ਤੇਰੀ ਭਰਤੀ ਆਮਣੀ ਹੈ ਇਹ ਤਾਂ ਜਾ ਕੇ ਰੋਡ ਦੇ ਇਤਨੀ ਬਰਸੀ ਨੂੰ ਕੌਣ ਖਟੇ ਸੀ ਇਤਨਾ ਗਾਲ ਮੈਂ ਕੋ ਸਮਝਾਉ ਥੋੜੀ ਕਿਆ ਕਰਾਂ ਦੇ ਪਾ ਯਾਰ ਮੇਰੀ ਗੱਲ ਸੁਣ ਇਹ ਜਿਹੜੀ ਇੱਟ ਪਈ ਇਹ ਆਮਣੇ ਡੂ ਡੂ ਬਾਅਦ
ਮਸਾਂ ਤਰਾ ਆਵੇ ਸਨ ਜਿਹੜਾ ਚਫੇਰਾ ਘੁੰਮਣਾ ਠੀਕ ਹੈ ਇਹਦੇ ਵਿੱਚ ਕਮ ਅਜ ਕਮ 50-60 ਟਰਾਲੀ ਪਮਣੀ ਹੈ ਰੇਤ ਦੀ ਠੀਕ ਹੈ ਇਤਨੀ ਇਤਨੀ ਇਹਦੀ ਬਰਥੀ ਪਮਣੀ ਇਹ ਤਲੂ ਇਟਾਂ ਸਾ ਕੋ ਲੱਭਣੀਆਂ ਹੀ ਕਹਿੰਦੇ ਜਾਂ ਇਹ ਕੋ ਰਾਂਡੇ ਜੇ ਕਰਵਾਇਨਾ ਤਾਂ ਵੱਲ ਇਟ ਬਈ ਸਟਾ ਜਿਹੜੇ ਇਤਨੇ ਇਤਨੇ ਐਰੀਓ ਬਣਨ ਕੱਲ ਨੂੰ ਟਰਾਲੀਆਂ ਲੱਗਣ ਬਰਥੀ ਬਰਾਬਰ ਹੋ ਪਰ ਵੇਲਾ ਮੁੰਡਾ ਪੀਆ ਸੁੱਤਾ ਵੇ ਤਾਂ ਮੈਂ ਮਿਸਤਰੀ ਕੋ ਆਦਾਂ ਵੇ ਜਿਹੜਾ ਨਾ ਤੂੰ ਥੋੜੀ ਦੇਰ ਜਾਵਾਂ ਜਿਹੜਾ ਨਾ ਤੁਹਾਡੇ ਕਮੈਂਟ ਆਉਂਦੇ ਪਏ ਹਨ ਕਿ ਸ਼ਰਾਜ਼ ਭਈਆ ਤੇ ਕਿ ਜਿਹੜੇ ਕਮੈਂਟ ਆਉਂਦੇ ਨਾ ਮੈਂ ਸਾਫ ਹੀ ਉਹਨੇ ਕਰਨਾ ਉਹਨੇ ਵੇ ਉਹਦਾ ਡਿਠਾ ਵੇ ਬਿਲਕੁਲ ਖਰਾਬ ਤਿਆ ਪਿਆ ਕਬੂਤਰਾਂ ਦੇ ਅੰਡ ਜਿੱਥਾਂ ਦਿਲ ਆਦੇ ਉਹਨਾਂ ਦੇ ਲਾਈ ਪੈਣ ਟਾਈਮ ਮੇਨਟੇਨ ਕਰੋ ਕਿਉਂਕਿ ਅਗੂ ਈਦ ਆਉਂਦੀ ਪਈ ਈਦ ਤੋਂ ਹਟ ਕੇ ਵੈਸੇ ਕਬੂਤਰ ਬਿਮਾਰ ਨਹੀਂ ਥੀਂਦੇ ਗੰਦਗੀ ਹੋ ਤਾਂ ਮੱਛਰ ਜ਼ਿਆਦਾ ਆਉਂਦੇ ਕਬੂਤਰਾਂ ਨੂੰ ਮੱਛਰ ਪਟਾਉਂਦੇ ਥੋੜੀ ਸਫਾਈ ਕਰਾਉਂਦੇ ਤੂੰ ਸਪੀਡ ਦੇ ਮੈਂ ਮੋਬਾਈਲ ਲੈਸਾਂ ਮੈਂ ਸਪੀਡ ਸਾਡੀ ਖਾਹੇ ਤੇ ਬਾਕੀ ਕੰਮ ਮੈਂ ਤੇ ਛੋੜ ਦੇ ਦਿਖਾ ਮੈਂ 2 ਮਿੰਟ ਚੈੱਕ ਮਾਰਾਂ ਸਰ ਸਟੈਂਡ ਨੇ ਇਹਨਾਂ ਤੇ ਸਲਾਹ ਲੈ ਸੋ ਮੋਬਾਈਲ ਤੇ ਅੰਡੇ ਡਿੱਠੇ ਵੇ ਇਹ ਜਿਹੜਾ ਨਾ ਇਹਨਾਂ ਦਾ ਮਕਸਦ ਹੈ ਬਈ ਅੱਜ ਕੱਲ ਗਰਮੀਆਂ ਨੇ ਪਿਆ ਤਾਂ ਅੱਜ ਕੱਲ ਇਹਨਾਂ ਦੀ ਮੌਸਮ ਹੈ ਨਾ ਅੰਡਿਆਂ ਦੀ ਤਾਂ ਵਤੇ ਜਿਹੜੇ ਨੇ ਲਹਾਈ ਰਾਣੇ ਐਸਾ ਇਹਨਾਂ ਦੇ ਬੱਚੇ ਕੌਣ ਸੇ ਕਢਵਾਉਂਦੇ ਕਿਉਂਕਿ ਬੜਾ ਕਮਜ਼ੋਰ ਜ਼ਿਆਦਾ ਸੀ ਇਹਨਾਂ ਦੇ ਕਬੂਤਰ ਤੇ ਚਾ ਕੇ ਸਾਡੇ ਸੋ ਇਹਦੇ ਦੇ ਸਾਈਡ ਦੇ ਉੱਤੇ ਮਤਲਬ ਇਹ ਐਸਾ ਕਬੂਤਰਾਂ ਤੇ ਲੈ ਕੌਣ ਰੱਖਦੇ ਅਸਲ ਬੱਚੇ ਕਢਾਉਣ ਦੀ ਮੌਸਮ ਆਉਂਦੀ ਹੈ ਸਰਦੀਆਂ ਕੋ ਮਤਲਬ ਮੈਂ ਸਰਦੀਆਂ ਕਢਵਾਉਣਾ ਹੋਣਾ ਸਰਦੀਆਂ ਕੋ ਇਹਨਾਂ ਤਲੇ ਰੱਖਿਆ ਉਹਨੇ ਤਰੇਹ ਘੜ ਲੱਗਦੀ ਹੈ ਕਬੂਤਰ ਬਿਲਕੁਲ ਫਿਟ ਰਹਿੰਦਾ ਗਰਮੀਆਂ ਕੋ ਤਾਂ ਹਾਂ ਬਰਵੇਂ ਦੇ ਕਬੂਤਰ ਦਾ ਕਬੂਤਰ ਬਜਦੀ ਕੋ ਨਹੀਂ ਚਲੋ ਵੀਰ ਹੁਣ ਡਿੱਠੇ ਹੋਏ ਬਿਲਕੁਲ ਖੂਬਸੂਰਤ ਦਾਣੇ ਛਾਣੇ ਮਤਲਬ ਹੈ ਕਿ ਫਰੈਸ਼ ਹੁਣ ਵੀਰ ਇਹਨਾਂ ਦੇ ਅੱਜ ਕੱਲ੍ਹ ਗਰਮੀਆਂ ਦਾ ਮੌਸਮ ਇਹਨਾਂ ਤੋਂ ਖਾਂਦੇ ਬੜੇ ਸ਼ੌਕ ਨਾਲ ਹੁਣ ਇਹਨਾਂ ਦੇ ਗੁਣਾ ਪਾਣੀ ਦਾ ਟੱਬ ਭਰ ਕੇ ਰੱਖਦੇ ਤਾਂ ਕਿ ਆਪਣਾ ਥੋੜੇ ਜਿਹਾ ਉਹਦੇ ਧਾਵੇਂ ਧੂਵੇਂ ਥੋੜਾ ਇੰਜੋਏ ਕਰਨ ਅਬੇ ਮੈਂ ਸਪੈਸ਼ਲ ਕਬੂਤਰਾਂ ਵਾਸਤੇ ਕੀਤਾ ਹੋਇਆ ਤਾਂ ਕਿੰਗ ਗੱਲ ਦਿਲ ਮੇ ਹਾਂ ਇਹਦੇ ਨਾ ਐ ਐ ਬੜਾ ਇਹਦੇ ਨਾ ਨਲਕੇ ਤੇ ਹਾਂ ਮੈਂ ਨਲਕਾ ਗੇੜੀ ਅਸਾਂ ਧੋਤੀਆ ਇਹ ਰੰਗੇ ਪਿਆ ਇਹ ਨਹੀਂ ਖੈਰ ਹੈ ਇਹ ਵੈਸੇ ਰੰਗੇ ਪਿਆ ਹੱਥ ਮਾਰ ਭੜ ਨਹੀਂ ਲਾਂਦੀ ਹੱਥ ਮਾਰ ਪਰ ਬਰਸ਼ ਮਾਰੋ ਪਰ ਬਰਸ਼ ਭਾਈ हाँ ये चीज क्या बात है ये भी और ये भाई माशाल्लाह घड़ी ਆ ਜਿੰਦਾ ਰਾਸ ਹੈ ਵਿਵਰਾ ਜਿੰਦਾ ਰਾਸ ਹੈ ਅੱਲਾਹ ਤਾਲ ਤੱਕ ਉਸਤਾ ਨੇ ਮੇਰੀ ਗੜੀ ਗਾ ਨਹੀਂ ਚਲੋ ਇੱਕ ਇੱਕ ਕੰਮ ਦੀ ਸ਼ੈ ਬਣ ਗਈ ਇਹ ਦੇਖੋ ਵਿਵਰੇ ਨਜ਼ਦੀਕ ਤੂੰ ਦੇਖੋ ਇਹ ਵੀ ਭਈ ਮਾਸ਼ਾਅੱਲਾ ਘਰ ਘੜੀ ਹੁਣ ਦਾ ਤਾਂ ਗੱਫ ਲੈਣੇ ਪਏ ਅੱਗਾ ਤਾਂ ਕੋਈ ਖਾਣੇ ਬਿਆ ਅੱਗਾ ਕਿਹੜੀ ਸ਼ੈ ਹੈ ਭਈ ਬਿਸਮਿਲਲਾ ਵੱਡਾ ਗਿਫਟ ਆਖਰੀ ਜਿਹੜਾ ਵੱਡਾ ਗਿਫਟ ਹੈ ਨਾ ਇਹ ਮੈਂ ਕੋਲ ਤੇ ਕੋਈ ਕੰਮ ਦਾ ਹੈ ਲੱਗਦੀ
ना ना अल्लाह ताला इतना ने व्यूअर साक बहुत ज्यादा माशाल्लाह पसंद है पे गिफ्ट तरह वीएपीएन पे अल्लाह ताला तक इतना ने व्यूअर अल्लाह ताला तक बाल ने अल्लाह ताला तक व्यूअर माशाल्लाह गिफ्ट बड़े प्यारे आन पे अल्लाह ताला तक इतना ने व्यूअर अगला ब्लॉग में अगर बड़े ने वाला तक मिल दे व्यूअर उन तो बाद सारा काम करण तो बाद वत साको एक दवा हुन शहर दा चौक मंडे दा चक्कर पे गया आज मैं कोशिश की थी मैं कि अपने व्लॉग जणना ओके काना वैसा क्योंकि मैं भाई थई जड़ा ना मुका ऐसा वाल सारे जेड़े दोस्तन पे व्यूअर हन पे यूट्यूबर हन पे ना ये आ गए इन्होंने वीडियो शीडियो बनवाए से हूँ इन्हें कि भाई जान सारी कहीं कदी तो है मैं ताबेदार सा अपनी कभी तो छोड़ा ने तो जुलते पे इन्हें जोड़ा चौक मुंडा शहर जुल के छोड़ा तुर वैसे घर कित भावलपुर आ इकबाल चुनौती बच्चे तू अगू आवा इन्हें भाई हम पिछु आवे सर पहुंच चुके हैं व्यूअर शहर चौक मुंडा भाईजान बिया सारे वसा को हुक्म अच्छा रिजवान भाई हे गाल दसो शादी दे तुसा मैं बटेरे खवा दिते जी हां बिल्कुल मेरी दावत ते कडा ना दे पे हां यार वाकया व्यूअर मैं शर्मिंदा एमी पिया क्योंकि इना को मैं शादी ते इनवाइट करना लेकिन दो को पता मेरा उस्ताद इन रास्ते ही ना फ्रिज आला यानी कि मैं काम से काम ही मतलब है कि टेंशन यो जी पे कि उन बीच मतलब है कि सारे दोस्तों को इनवाइट ना से कर सके वो माजरात वो बल्कि तोड़ घर आके करे सुना अच्छा हुन मेरी गाल सुन के नो वेला मुंडा शहजाद भाई और तुसा जी हां स्पेशली मेरे को ना आवे मैं नाराज थी ऐसा ना ना आमणा है असा आसू असा आसू बिल्कुल व्यूअर इंशाल्लाह आसू जल्द इंशाल्लाह आसू इना रास्ता है पे सारा तो दोनों लाग गपशप ही लेसू ते बाका दा दावत आई आके खा असील मुर्गे खवे सु दा को इंशाल्लाह क्यों ना ना असील मुर्गा दे ना ना मेरे व्यूअर जना असील मुर्गा दे शौकीन वा संतु असील मुर्गा दे असा शौक रहने तो खाना तो वो तो मतलब शुगर लगे बैठे और ठीक ठीक है तको पहुंचाऊं अगा खाली बिरादर है भी और ब्लॉग एडिट करना है और घर जोड़ के कराने ये रही थे वलाम अच्छा पैक ही अपना नाल चाहिए तो सारा शेद रात रहने से हाँ रस्ते हैं ठीक काम ठीक है ठीक है थैंक यू फ्रेंड्स आज के व्लॉग का एंड उम्मीद करना है तो कोई जरा सारा व्लॉग चंगा लगा शायद व्लॉग चंगा लगे सारे चैनल को सब्सक्राइब दोस्तों का शेयर वाले चैनल सुनना तब तक के लिए अल्लाह हाफिज़ कर छोड़ा है।